आ काम वधिया चलो आ काम वधिया लंगर आ गया चाह का और बिल्कुल चाय तो बहुत लोड़ा
ਤੱਕ ਪੁੱਜਣਾ ਉਹ ਆ ਚੜਾਈ। ਇੱਕ ਮਿੰਟ, ਉਹ ਦੇਖੋ ਇਹ ਬਹੁਤ ਦੂਰ ਆ, ਉੱਥੇ ਤੱਕ ਜਾਣਾ, ਉੱਥੇ ਤੱਕ ਕੋਈ ਨਹੀਂ। ਹਾਂਜੀ ਕਿੱਦਾਂ ਆਇਆ ਮਜ਼ਾ? ਚੜਾਈ ਦੇਖੋ ਕਿੰਨੀ ਚੜ੍ਹ ਕੇ ਆਏ, ਜੂਮ ਹੋ ਕੇ ਜਿੰਨਾ ਕਦੀ ਦਾ। ਵਾਹ ਖੇਤਾਂ ਮੈਂ ਦੇਖੀ ਤਾਂ ਸੀ ਕਿੰਨੀ ਦੂਰੋਂ ਆਇਆ। ਉਹ ਲਾਸਟ ਹੀ ਰਹਿ ਗਈ ਨਾ, ਮੈਨੂੰ ਲੱਗਦਾ ਹੱਥ ਹੀ ਆ।